हां जी वीरयो एक हरनी ਘਾਪੇ ਖਾਏ ਦਾ ਸ਼ੇਰ ਉਹਦੇ ਕੋਲ ਬੈਠਾ ਤਾਂ ਬਾਦ ਕੋਲੋਂ ਦੀ ਨੰਗਦਾ ਜਾਏ ਬਾਦ ਨੇ ਪੁੱਛਿਆ ਕੀ ਗੱਲ ਆ ਬੜੀ ਸੋਰੇ ਉਹਨੇ ਕਿਹਾ ਸੋਰ ਕਾਦੀ ਹੋਣੀ ਐ ਆਪਣਾ ਭਈ ਇਹ ਛੋਟਾ ਜਿਹਾ ਸੀ ਤੇ ਮੈਂ ਇਹਨੂੰ ਇੱਕ ਵਾਰੀ ਦੁੱਧ ਪਿਆ ਬੈਠੀ ਮਾਂ ਇਹਦੀ ਮਰ ਗਈ ਸੀ ਉਸੇ ਆਸਾਨ ਦੇ ਬਦਲੇ ਵਿਚਾਰਾ ਅੱਜ ਤੱਕ ਮੇਰੇ ਨਾਲ ਹੀ ਆ ਕਿ ਮੈਨੂੰ ਕੋਈ ਜਾਨਵਰ ਨਾ ਖਾ ਜਾਏ ਜਵਾਨ ਹੋ ਗਿਆ ਹੁਣ ਤਾਂ ਉਹਨੇ ਕਿਹਾ ਅੱਛਾ ਬਾਦ ਵੀ ਉੱਡਦਾ ਜਾਏ ਸੋਚਦਾ ਜਾਏ ਕਿ ਆਪਾਂ ਵੀ ਆਸਾਨ ਕਰਾਂਗੇ ਰਾਜੋ ਨੇ ਦੇਖਿਆ ਆਪਣਾ ਵੀ ਇੱਕ ਚੂਹਾ ਨਦੀ ਦੇ ਵਿੱਚ ਗੋਤੇ ਪਿਆ ਖਾਇ ਉਹਨੇ ਕੱਢਿਆ ਉਹਨੂੰ ਬਾਹਰ ਉੱਚੀ ਜਗ੍ਹਾ ਤੇ ਲੈ ਗਿਆ ਜਾ ਕੇ ਆਪਣੇ ਪਰਾਂ ਥੱਲੇ ਸਕਾਇਆ ਜਿੰਨੇ ਚਿਰ ਨੂੰ ਚੂਹੇ ਨੇ ਹੋਸ਼ ਵੰਡੀ ਉਹਨੇ ਬਾਦ ਤੇ ਪਰ ਕਤਰ ਤੇ ਥੱਲੇ ਬਾਜ਼ ਆਰੀ ਉੱਡਣ ਲੱਗੇ ਉੱਥੇ ਹੀ ਡਿੱਗ ਪਏ ਬਾਜ਼ ਉੱਥੇ ਮਿੱਟੀ ਘਟੇ ਦੇ ਵਿੱਚ ذلیل ਪਿਆ ਹੋਵੇ ਤਾਂ ਹਰਨੀ ਕੋਲੋਂ ਦੀ ਪਿੰੰਗੇ ਉਹਨੇ ਕਿਹਾ ਹਾਂ ਵੀ ਬਾਜ਼ਾ ਕੀ ਬਣੀ ਨਾਲ ਤੇਰੇ ਉਹਨੇ ਕਿਹਾ ਤੂੰ ਵੀ ਆਸਾਨ ਕੀਤਾ ਸੀ ਆਪਾਂ ਵੀ ਆਸਾਨ ਕੀਤਾ ਉਹਨੇ ਕਿ ਕਿਤੇ ਤੂੰ ਨੇ ਕਿਹਾ ਇਦਾਂ ਇਦਾਂ ਚੂਹੇ ਤੇ ਉਹਨੇ ਕਿਹਾ ਆਸਾਨ ਵੀ نسل ਵੇਖ ਕੇ ਕਰੀਦਾ ਆਸਾਨ ਵੀ ਨਸਲਾਂ ਹੀ ਯਾਦ ਰੱਖਦੀਆਂ ਜਉਂਦੇ ਵਾਸਤੇ ਰੋ ਭਾਈ